ਅੱਲਾ ਸ਼ਫਾ ਦੇਵੇ। ਉਹਨੇ ਇੰਜਨ ਦਾ ਕੰਮ ਕਰਾਇਆ, ਜ਼ੋਰ ਨਹੀਂ ਲਾਵਾਂਗੇ। ਇਜਾਜ਼ਤਾਂ ਜੀ, ਬਿਸਮਿਲ੍ਲਾ ਤੋਰੋ, ਅੱਗੇ ਲੇਟ ਹੋ ਗਏ ਕਿਉਂਕਿ ਤੁਹਾਡੇ ਕੋਲ ਇਜਾਜ਼ਤ ਲੈਣੀ ਹੁਣ ਜ਼ਰੂਰੀ ਆ। ਅੱਛਾ, ਕੰਮ ਸਾਡਾ ਇਕੱਲਿਆਂ ਦਾ ਰਹਿ ਨਹੀਂ ਗਿਆ, ਇੱਕ ਗੌਰਮੈਂਟ ਵੱਲੋਂ ਇਤਲਾਹ ਸੀ ਤੁਹਾਨੂੰ, ਪ੍ਰੋਡਿਊਸਰਾਂ ਨੇ ਕਿਹਾ ਵੀ ਮੈਸੇਜ ਦੇ ਦੇਣਾ ਇਹਨਾਂ ਨੂੰ, ਕਿਉਂਕਿ ਮੁਲਕ ਦੇ ਹਾਲਾਤ ਠੀਕ ਨਹੀਂ, ਕੋਸ਼ਿਸ਼ ਕਰਨੀ ਬੇਟਾਮੀ ਭੈਣ ਨਹੀਂ ਦੇਣੀ। ਟਾਈਮ ਨਾ ਦੇ ਕੇ ਤੇ ਰਕਸ਼ਾ ਚਲਾਓ। ਅਸਲਾਮ ਵਾਲੇਕੁਮ ਜੀ। ਵਾਲੇਕੁਮ ਸਲਾਮ ਜੀ। ਹਜ਼ੂਰ ਕੀ ਹਾਲ ਆ? ਠੀਕ ਠਾਕ ਆ ਜੀ। ਠੀਕ ਠਾਕ ਆ? ਹਾਂਜੀ। ਬੱਚੀ ਹੋ ਗਈ ਆ ਜਵਾਨ, ਇਹ ਕਿੰਨੇ ਕੀਤੀ ਸਾਲ ਨੇ? ਤੇ ਮੈਂ ਸੋਚਿਆ ਵੀ ਉਹਦਾ ਵਿਆਹ ਕਰ ਦਈਏ। ਨਹੀਂ, ਤੁਸੀਂ ਬਹੁਤ ਅੱਛਾ ਸੋਚਿਆ ਜੀ, ਵਿਆਹ ਕਰ ਦੇਣਾ ਚਾਹੀਦਾ, ਓਦਾਂ ਗੁਨਾਹ ਹੁੰਦਾ ਵਾ। ਸਰਈਆ ਦਾ ਮੁੰਡਾ ਤੂੰ? ਅੱਛਾ, ਬੱਚੀ ਹੋ ਗਈ ਆ ਜਵਾਨ, ਸਰਈਆ ਦਾ ਹੀ ਆ। ਬੜੀ ਚੰਗੀ ਹੁੰਦੀ ਸੀ ਇਹਦੀ ਮਾਂ, ਘੋੜੀ ਬਣਨਾ ਉਹਨੇ, ਨਿਆਣਿਆਂ ਨੇ ਉੱਤੇ ਬਹਿ ਕੇ ਖੇਲਣਾ। ਉਹ ਗੱਲ ਨਹੀਂ ਜਿਹੜੀ ਤੂੰ ਸਮਝਦਾ, ਉਹ ਅੱਗੇ ਆ। ਬੜੀ ਜਫਾਕਸ਼ ਔਰਤ ਸੀ। ਅੱਛਾ, ਹਾਏ ਹਾਏ ਹਾਏ, ਵੀ ਆਹ ਮਹੀਨੇ ਦੀ ਛੁੱਟੀਆਂ ਨਹੀਂ ਆਉਣੀਆਂ ਉਹਦੀਆਂ, ਤਿੰਨ ਚਾਰ ਪੰਜ। ਹਾਂਜੀ, ਉਹ ਵੀ ਨਹੀਂ ਸੀ ਕਰਦੀ ਹੁੰਦੀ, ਬੱਲੇ ਬੱਲੇ ਐਡੀ ਸਖਤ ਮਜਾਕ, ਉਹਦੇ ਵਿੱਚ ਵੀ ਜਵਾਨੀ ਰੰਗ ਕੇ ਫਿਰਦੀ ਹੁੰਦੀ ਸੀ। ਬੱਚੀ ਹੋ ਗਈ ਆ ਤੁਹਾਡੀ ਜਵਾਨ? ਮੈਂ ਤਾਂ ਸਹੀ ਆ, ਛੋਟੇ ਛੋਟੇ ਹੁੰਦੇ ਸੀ। ਅੱਛਾ, ਨਾ ਉਹਨੇ ਕੱਪੜੇ ਪਾਉਣੇ, ਨਾ ਮੈਂ, ਨਾ ਉਹਨੂੰ ਪਤਾ ਸੀ ਵੀ ਆਹ ਕੀ ਆ, ਨਾ ਮੈਨੂੰ ਪਤਾ ਸੀ ਵੀ ਉਹ ਕੀ ਆ। ਇਹ ਤੇ ਪੈਦਾ ਹੋਇਆ ਤਾਂ ਪਤਾ ਲੱਗਾ ਵੀ ਉਹ ਹੀ ਆ ਤੇ ਆਹ ਹੀ ਆ। ਬੜੀ ਇੱਜ਼ਤ ਦਿੰਦੀ ਹੁੰਦੀ ਸੀ। ਮੈਂ ਕਿਹੜਾ ਤੁਹਾਨੂੰ ਮੰਜਾ ਕੱਸ ਕੇ ਦਿੰਦਾ, ਹਰ ਗੱਲ ਮੈਨੂੰ ਦੱਸੀ ਜਾਂਦਾ। ਆਏ ਕਿੱਧਰ? ਇੱਧਰ ਦੀ ਉਹ ਤੇ ਮੈਂ ਵੀ ਦੇਖੀ ਆ, ਲੇਕਿਨ ਆਏਗੀ ਲੈਣ? ਇਹ ਬਾਹਰ ਰਕਸ਼ਾ ਜਿਹੜਾ ਤੀਸਰੀ ਬਿਲਡਿੰਗ ਤੇ ਆ ਜਾਂਦਾ ਵਾ। ਸਰਈਆ ਬੜੀ ਜਫਾਕਸ਼ ਔਰਤ ਸੀ, ਉੱਤੇ ਬਹਿ ਕੇ ਉਹਨੇ ਘੁੰਮਣਾ। ਮੈਂ ਮਰ ਗਿਆ। ਅੱਛਾ, ਦਿਲ ਕਰਨਾ ਵੀ ਜੂਆ ਕਰਾਵਾਂ। ਅੱਛਾ, ਜਿੱਧਰ ਨੂੰ ਉਹਦਾ ਮੂੰਹ ਹੋਣਾ ਉਹਨੂੰ ਜਿੱਤ ਜਾਣਾ। ਜਦੋਂ ਉੱਤੇ ਪੈਂਦੀ ਸ਼ਾਖਾ ਤੋੜ ਦਿੰਦੀ ਸੀ, ਰਗੜ ਬਹੁਤ ਚੰਗੀ ਸੀ ਉਹਦੀ ਰਗੜ। ਉਹ ਜਿਹੜੀ ਬੱਚੀ ਜਵਾਨ ਹੋਈ ਆ ਉਹਦੇ ਸ਼ਾਖ ਕੀ ਗੱਲ, ਬਿਲਕੁਲ ਨਾਲੋਂ ਲੱਤ ਉਹ ਕਿੱਥੇ ਨਹੀਂ ਜੇ ਸਰਈਆ ਇੰਨੀ ਘੁੰਮਦੀ ਸੀ ਇਹਨੂੰ ਤੇ ਅੰਦਰ ਚਾਰੀ ਹੁੰਦੇ ਨੇ। ਇਹਦੀ ਅੰਮੀ ਦੇ ਨਾਲ ਸਰਈਆ ਆ, ਡਰਾਮੇ ਵਾਲੀ ਗੱਲ ਤੁਹਾਨੂੰ ਸਹੀ ਦੱਸ ਦੇ। ਚਲੋ ਇਹਨੂੰ ਕਹਾਂ ਰੋਜ਼ੀ ਵਾਲੇ ਅੱਡੇ ਤੇ ਖਲੋਤਾ, ਕਸਮ ਖਾ ਕੇ ਦੱਸੇ ਵੀ ਨਹੀਂ ਸਰਈਆ, ਸਰਈਆ ਆ ਅੱਲਾ ਦੀ ਕਸਮ।
ਆਹੋ ਅੱਲਾ ਦੀ ਕਿਸਮ ਹੈ ਸੀਨੀਅਰ ਆ, ਅਸੀਂ ਇਹਨਾਂ ਦੀ ਜੈਨੂਇਨ ਇੱਜ਼ਤ ਕਰੀਦੀ ਆ। ਆ ਢੁੱਡੀ ਵਾਲਾ ਚੁਬਾਰੇ ਵਾਲਾ ਘਰ ਨੁੱਕਰ ਤੇ ਬਾਹਰ ਲਿਖਿਆ ਸਰਈਆ ਦਈਆ ਸਰਈਆ। ਸਟਾਈਲ ਬਹੁਤ ਅੱਛਾ ਸੀ, ਇੱਜ਼ਤ ਬੜੀ ਕਰਦੀ ਸੀ। ਅੱਛਾ ਇਹ ਈਦ ਤੇ ਸਾਡੇ ਘਰ ਗਿਆ ਵਾ, ਈਦ ਤੇ ਸਾਡੇ ਘਰ ਗਏ ਨੇ ਤਸਲੀਮ ਸਾਹਿਬ। ਮੇਰੀ ਮਾਂ ਨੇ ਇਹਨਾਂ ਦੀ ਰੋਟੀ ਪਕਾਈ, 7,000 ਰੁਪਇਆ ਮੈਂ ਰੋਟੀ ਤੇ ਲਾਇਆ। ਇਹ ਪਿਆਰ ਦੇ ਕੇ 2,000 ਰੁਪਇਆ ਦੇ ਕੇ ਆਏ ਆ, ਉੱਥੇ ਭੈਣ ਕਹਿ ਕੇ ਆਏ ਆ, ਇੱਥੇ ਭੈਣ ਦੇਣ ਲੱਗ ਪਏ ਆ। ਉਹ ਲੈਂਦੀ 2 ਸੀ, ਜੇ ਘੱਟ ਹੁੰਦੇ ਕਹਿ ਰਹੇ ਦਿੰਦੀ ਵੀ ਹੁਣ 3,000 ਹੋ ਗਿਆ। ਤੇਰੀ ਭੈਣ ਸ਼ਕੀਲਾ ਜਿਹਨੇ ਬੂਹੇ ਤੇ ਲਿਖਾਇਆ ਸੀ ਸ਼ਕੀਲਾ ਲੀ ਲਾ ਲੀ ਲਾ ਲੀ ਨਹੀਂ ਪੁੱਤ ਸਰਈਆ ਦਈ ਆ ਬਸ। ਸਰਈਆ ਨੂੰ ਸਾਹ ਦਵਾਉਣਾ ਸ਼ਕੀਲਾ ਨੇ। ਕਲਾਬਾਜ਼ੀ ਮਾਰ ਕੇ ਖੀਰਾ ਪੁੱਟਦੀ ਹੁੰਦੀ ਸੀ ਉਹ। ਹਾਂ ਕਲਾਬਾਜ਼ੀ ਮਾਰਨੀ ਤੇ ਮੂੰਹ ਖੀਰੇ ਤੇ ਚਲੇ ਜਾਣਾ ਸ਼ਕੀਲਾ। ਤੇ ਤੇਰੀ ਬਾਜੀ ਕਿਸ਼ੋਰ ਉਹ ਹੱਜ ਤੇ ਗਈ, ਉਹ ਹੱਜ ਤੇ ਉਹ ਨੀ ਇੱਥੇ ਉਹ ਚਲ ਗਈ ਆ। ਉਹਦੇ ਬਾਰੀ ਮਿਸਾਲ ਕਹਿੰਦੇ ਆ ਚੂਹੇ ਖਾ ਕੇ ਬਿੱਲੀ ਹੱਜ ਤੇ। ਤੇ ਬੈਂਕੋ ਕਿਹੜਾ ਹੱਜ ਹੁੰਦਾ ਵਾ। ਤੇ ਸਰਈਆ ਨੇ ਨਾ ਸਰਦੀਆਂ ਜਿਹੜੀਆਂ ਇਹ ਤੈਨੂੰ ਗੁੰਮਰਾਹ ਕਰਾਇਆ। ਤੂੰ ਆਪਣੀ ਬੱਚੀ ਲੈ ਕੇ ਆਇਆ, ਤੂੰ ਕਿੱਧਰ ਸਰਈਆ ਦੇ ਖੱਤੇ ਲਾਲਾ ਜੀ ਬੱਚਾ ਹੈਗਾ ਜੀ ਖੂਬਸੂਰਤ ਜਿਹਨੇ ਤੁਸੀਂ ਰਿਸ਼ਤਾ ਲੈਣਾ ਹੈ। ਇਹ ਆ ਗਿਆ ਕੀ ਹੋ ਰਿਹਾ ਇੱਥੇ, ਸਰਈਆ ਦੀ ਗੱਲ ਹੋ ਗਈ। ਇਹਨੂੰ ਤੁਸੀਂ ਕੁੜੀ ਦੇਣੀ ਹੈ ਜੀ। ਇਹ ਕੌਣ ਆ? ਕੁਛ ਨੀ, ਇਹਨੇ ਏਦਾਂ ਹੀ ਚੁੱਪ ਕਰਨਾ ਸੀ। ਅਸਲ ਜਿਹੜਾ ਤੂੰ ਇਹਦੀ ਸਮਝ ਚ ਆ ਗਿਆ ਵਾ। ਨਹੀਂ ਮੈਂ ਇਹਦਾ ਹੱਲ ਵੇਖਣ ਡਿਆ ਆਪਣੇ ਭਰਾਵਾਂ ਵਾਲਾ ਵੀ ਇੰਨੇ ਪੈਸੇ ਖਰਚ ਕੇ ਦੇਖਣ ਕੀ ਆਏ ਵੀ ਜੇ ਇਹਨੂੰ ਵੇਖਣਾ ਆ ਤਾਂ ਬਾਥਰੂਮ ਬਹਿ ਕੇ ਥੱਲੇ ਵੇਖ ਲਓ। ਥੱਲੇ ਬੜਾ ਤੇਰੀ ਭੈਣ ਦਾ ਐਲਬਮ ਪਿਆ ਦੇਖ ਤੇ ਸਹੀ, ਬੈਠਾ ਸਾਲਾ ਇੰਜ ਹੀ ਆ ਜਿਵੇਂ ਵੱਡਾ ਮੁੰਡਾ ਕੌਡੀ ਦਾ ਪਲੇਅਰ ਹੈ ਖਵਾਤੀਨ ਬ੍ਰੋਕਰ। ਆਹ ਚਿੱਟਾ ਜਿਹਾ ਡਿਜ਼ਾਇਨ ਨਾ ਤੇਰੇ ਬਣਿਆ ਹੋਵੇ ਤੇ ਰਾਤ ਨੂੰ 13 ਦਫ਼ਾ ਤੇ ਇੱਥੇ ਬੈਗ ਨਹੀਂ ਵੱਜੇ। ਇਹ ਕੌਣ ਆ? ਪਤਾ ਨਹੀਂ ਯਾਰ, ਹਜੇ ਤੱਕ ਤੇ ਇਹਨੇ ਆਪਣਾ ਦੱਸਿਆ ਹੀ ਕੁਛ ਨਹੀਂ। ਇਹ ਚਾਚਾ ਜੀ ਕਿੱਧਰ ਆਏ ਹੋ? ਇਹ ਕੌਣ ਆ? ਇਹ ਪਤਾ ਨਹੀਂ, ਮੈਂ ਤਾਂ ਸਾਫ਼ ਕਹਿੰਦਾ ਸਾਫ਼ ਇੱਧਰ ਹੋ ਜਾ। ਇਹ ਹੈਗੇ ਨੇ ਜੀ ਸਾਡੇ ਵੱਡੇ ਭਾਈ ਨੇ, ਇਹਨਾਂ ਦਾ ਰਿਸ਼ਤਾ ਕਰਾਉਣਾ। ਉਹ ਜਿਹੜੀ ਬੱਚੀ ਤੇ ਇਹਦੇ ਬਾਰੇ ਕੀ ਤੁਹਾਡੀ ਮਾਂ ਦਾ ਤਲਬ ਕਿਸੇ ਜਿੰਨ ਨਾ ਸੀ? ਨਹੀਂ ਅਸਲ 'ਚ ਨਾ ਮੇਰੇ ਵਾਰੀ ਵਾਲਦ ਸਾਹਿਬ ਬੀਮ ਖਾਂਦੇ ਰਹੇ ਆ। ਅੱਛਾ ਇਹਦੇ ਵਾਰੀ ਕਿਤੇ ਉੱਤੇ ਲਾ ਬੈਠੇ ਆ। ਤੇ ਜਿਹਨੂੰ ਦੱਸ ਰਿਹਾ ਉਹ ਵੀ ਕਿਤੇ ਅੱਛੀ ਨਸਲ ਦਾ ਨਹੀਂ, ਜੰਮ ਕੇ ਗੁਜ਼ਰਗਾਹ ਦਾ ਬੇੜਾ ਗਰਕ ਕਰਨ ਵਾਲਾ। ਸੱਚ ਤੁਸੀਂ ਇਹ ਵੇਖੋ ਕਿਆਮਤ ਦੀਆਂ ਨਿਸ਼ਾਨੀਆਂ ਵੀ ਕਹਿਣ ਕੌਣ ਡਿਆ ਮੈਨੂੰ। ਹਾਲਾਂਕਿ ਜਦੋਂ ਇਹ ਪੈਦਾ ਹੋਣ ਵਾਲਾ ਸੀ ਨਾ, ਹਾਂਜੀ ਇਹਦੀ ਮਾਂ ਚਰਸ ਵੇਚਦੀ ਸੀ ਰਕਸ਼ੇ ਤੇ ਬਹਿ ਕੇ ਤੇ ਸਰਈਆ ਲੈਣ ਆਉਂਦੀ ਹੁੰਦੀ ਸੀ ਚਰਸ। ਹੁਣ ਤੇਰੀ ਭੈਣ ਕੇ ਉੱਡਣ ਡਈ ਐ ਕਰਕੇ। ਚਾਚਾ ਆਪਣਾ ਮਕਸਦ ਬਿਆਨ ਕਰ।
ਮਕਸਦ ਇਹ ਵੀ ਪਤਾ ਲੱਗਾ ਵੀ ਤੁਸੀਂ ਹਮਦਾਦ ਦਿੰਦੇ ਹੋ। ਹਾਂਜੀ ਹਾਂਜੀ ਦੱਸੋ। ਨਹੀਂ ਤੇਰੀ ਨਹੀਂ ਲੈਣੀ। ਨਾ ਨਾ ਤੁਸੀਂ ਚਾਚਾ ਜੀ ਬਾ ਹੋ ਜਾ ਪਰੇ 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 ਤੇਰੇ ਸਹੀ ਮਰ ਜਾਣ ਤੇਰੇ। ਸਾਨੂੰ ਚਾਚਾ ਜੀ ਦੱਸੋ ਸਹੀ ਤੁਹਾਨੂੰ ਮਸਲਾ ਕੀ ਆ? ਬੱਚੀ ਹੋ ਗਈ ਆ ਯੁਹਾਨ। ਪਹਿਲਾਂ ਮੈਂ ਸੋਚਿਆ ਵੀ ਉਹਦਾ ਵਿਆਹ ਕਰ ਦਈਏ। ਕੀ ਹੋਇਆ ਬੱਚੀ ਨੂੰ? ਯੁਹਾਨ ਹੋ ਗਈ ਆ ਜੀ। ਇੱਥੇ ਆ ਜਾ ਕਲੀਅਰ ਕਰਨ ਵਾਲਿਆ ਇੱਥੇ ਆ ਜਾ। ਅਸਲ ਜੋ ਕਹਿ ਰਹੇ ਬੱਚਾ ਵੀ 2.5 ਸਾਲ ਸਾਨੂੰ ਅੰਦਰ ਕਰਵਾ ਦਿੰਦਾ ਹੁੰਦਾ ਹੈ ਵੀ। ਤੇ ਮੈਂ ਸੋਚਿਆ ਵੀ ਬੱਚੀ ਜਿਹੜੇ ਜਵਾਨ ਹੋ ਜਾਵੇ ਨਾ ਉਹਨੂੰ ਵਿਆਹ ਦੇਣਾ ਚਾਹੀਦਾ। ਲਓ ਜੀ ਤੁਹਾਡੀ ਬੱਚੀ ਜਵਾਨ ਹੋ ਗਈ ਆ, ਸਾਡਾ ਮੁੰਡਾ ਵੀ ਮਾਸ਼ਾਅੱਲਾ ਨਿਰਵਾਨ ਹੋ ਗਿਆ ਵਾ। ਜਿਹੜਾ ਮੁੰਡਾ ਇਹ ਜਿਹੜਾ ਚੱਲ ਅੰਦਰ ਚੱਲ। ਮੈਂ ਕਿਹਾ ਬੱਚੀ ਚੱਲ ਤੇਰੀ ਮੈਂ ਭੈਣ ਕੱਢ ਰਹੀ ਗੱਲ ਕੀਤੀ ਕੋਈ ਤੈਨੂੰ ਸਾਡੇ ਘਰ ਦਾ ਨਹੀਂ ਪਤਾ ਸਾਰੀਆਂ ਨੱਚਣ ਤੋਂ ਬਹਿ ਜਾਣੀਆਂ ਫਿਰ ਅੰਦਾਜ਼ ਨਾ ਕਰਨਗੀ। ਬੱਚੀ ਤੁਹਾਡੀ ਜੁਹਾਨ ਹੋ ਗਈ, ਅਸੀਂ ਉਹਦੇ ਵਾਸਤੇ ਦੁਆ ਕੋ ਆ ਉਹ ਜੁਹਾਨੀਆਂ ਮਾਣੇ। ਇਹ ਪਤਾ ਲੱਗਾ ਤੁਸੀਂ ਹਮਦਾਦ ਦਿੰਦੇ ਹੋ। ਹਾਂਜੀ ਮੇਰੇ ਦਾਦਾ ਜੀ ਬੜੇ ਰਹਿਮ ਦਿਲ ਨੇ ਜੀ, ਬੱਚਿਆਂ ਦੀ ਸ਼ਾਦੀ ਸ਼ੁਦੀ ਵਾਸਤੇ ਕੋ ਗਰੀਬ ਗੁਰਬਾ ਆਉਣ ਉਹਨਾਂ ਨੂੰ ਅੰਦਾਜ਼ ਕਰਦੇ ਨੇ ਉਹ। ਅੱਛਾ ਹਾਂਜੀ ਤੇ ਗੱਲ ਇਹ ਬੱਚੀ ਵਿਹੜੀ ਆ ਕੋ ਪੈਸੇ ਪੂਸੇ ਜਿਹੜੇ ਇਹਨਾਂ ਚਾਹੀਦੇ। ਤੁਸੀਂ ਪੈਸੇ ਦੱਸੋ ਕਿੰਨੇ ਚਾਹੀਦੇ ਆ? ਹੈ ਪੈਸੇ ਕਿੰਨੇ ਚਾਹੀਦੇ ਆ? ਉਹ ਤਾਂ ਪਰੇ ਚਲੇ ਗਿਆ। ਕਿੰਨੇ ਪੈਸੇ ਚਾਹੀਦੇ? ਪੱਖੇ ਨਾ ਬੰਨ ਕੇ ਮਾਰ ਦੇਣੀ ਤੇਰੇ ਪੈਸੇ ਨਹੀਂ ਦਵਾਉਣੇ। ਉਹ ਪੱਖੇ ਨੇ ਵੀ ਠੰਡੀ ਕਰਨੀ, ਇਹਨੇ ਵੀ ਠੰਡੀ ਕਰਨੀ। ਓਏ ਇਹਦਾ ਜਿੱਦਾਂ ਦਾ ਜਸਮ ਹੈ ਨਾ ਪਹਿਲੋਂ ਅੱਗ ਲਾਉਣੀ ਉਹਨੂੰ। ਨਾਲੇ ਇਹ ਜਿਹਦਾ ਜੰਮਿਆ ਵਾ ਵੈਸੇ ਹੀ ਠੰਡੀ ਮਸ਼ਹੂਰ ਆ। ਤੇ ਬੁਲਾਓ ਆਪਣੇ ਬਜ਼ੁਰਗਾਂ ਨੂੰ। ਬੁਲਾਉਂਦੇ ਆ ਜੀ, ਪਹਿਲੇ ਬੱਚੀ ਨੂੰ ਤੇ ਬੁਲਾਓ ਤੁਸੀਂ। ਬੱਚੀ ਆ ਜਾਂਦੀ ਹੈ ਕੁੜਾ ਕੁੜੀਏ। ਛੋਟੀ ਨਹੀਂ ਜੇ ਮੈਂ ਤੁਹਾਨੂੰ ਦੱਸ ਦੇਵਾਂ ਇਹਦਾ ਕਰਨਾ ਆ ਵਿਆਹ। ਤੇ ਮੁੰਡਾ ਕਿਹੜਾ ਹੈ? ਇਹ ਮਾਸ਼ਾਅੱਲਾ ਗੱਭਰੂ ਜਵਾਨ ਸੋਹਣਾ ਚਿੱਟਾ ਲੰਬਾ। ਕਿਹੜੀ ਜਗ੍ਹਾ ਚਿੱਟੀ ਇਹਦੀ? ਜਿਹਦਾ ਮੂੰਹ ਏਡਾ ਕਾਲਾ ਕਿੰਨਾ ਕਾਲਾ ਹੋਣਾ ਵਾ। ਜਾ ਕੰਮ ਕਰ। ਹਾਂ ਜਿਹਦਾ ਮੂੰਹ ਏਡਾ ਕਾਲਾ ਤੇ ਉਹਦਾ ਹੁਣ ਤੇਰੇ ਦਰਸ਼ਨ ਲਈ ਉਹਦੇ ਸੱਜੇ ਖੱਬੇ ਚਾਂਦੀ ਦੇ ਵਰਕ ਲਵਾ ਦਾ। ਤੁਹਾਡੀ ਇਹ ਕਲਾਣ ਆ ਚਾਂਦੀ ਦੇ ਵਰਕ ਲਵਾ ਕੇ ਵੀ ਕਾਲਾ ਹੀ ਲੱਗਣਾ। ਚਾਂਦੀ ਦਾ ਵਰਕ ਰਹਿਣ ਦੇ, ਤੂੰ ਚਾਹੁੰਦਾ ਨਾ ਉੱਥੇ ਚਾਨਣਾ ਹੋਵੇ। ਉੱਥੇ ਥੋੜੀ ਜਿਹੀ ਜਗ੍ਹਾ ਛੱਡ ਕੇ ਨਾ ਗਲੋਬ ਲੱਗਣ ਦੀ ਜਗ੍ਹਾ ਉਹ ਐ ਲਾ ਕੇ ਨਾ ਏਦਾਂ ਕਸਣਾ ਤੁਸੀਂ ਜਿੱਦਾਂ ਕਸਣਾ ਤੁਸੀਂ ਇੰਜ। ਇਹ ਹਰਾਮ ਦਾ ਕੱਪੜੇ ਲਾ ਕੇ ਸੈਂਸ ਕਰਦਾ ਕਿੰਜ ਦਾ ਲੱਗਦਾ ਹੋਗਾ ਤੁਸੀਂ ਆਪ ਵੀ ਕੱਪੜੇ ਪਾ ਕੇ ਵੀ ਸਾਦਾ ਏਡਾ ਬੁਰਾ ਲੱਗਦਾ ਹੈ। ਆਪਣੀ ਬੁੱਢੀ ਦਾ ਸੁਆਗਰਾਤ ਮਨਾਉਣ ਡਿਆ। ਅੱਛਾ ਉਤੋਂ ਲੈਟਰ ਚਲ ਗਈ। ਅੱਛਾ ਉਹ ਇਹਨੂੰ ਸਾਰੀ ਰਾਤ ਲੱਭਦੀ ਰਹੀ, ਉਹਨੂੰ ਲੱਭਦਾ ਰਹੇ ਕਮਰਾ ਮੇਰੇ ਹੱਥ ਆਏ ਇੱਕ ਦੂਸਰੇ ਦੇ ਇਹਦਾ ਕਮਰਾ ਵੱਡਾ। ਮੇਰੇ ਹੱਥ ਜੂਆ ਕਿਦਾਂ ਆ ਗਿਆ?
ਯਕੀਨ ਕਰਕੇ ਜਾਣੀ ਆ ਤੁਹਾਡੇ ਨਾਲ ਵਿਆਹ ਦੇ ਚੱਕਰ ਚ ਤੁਸੀਂ ਸੋਚਿਆ ਨਾ ਸੂਟ ਸਵਾਇਆ ਇਹ ਸਵਾਇਆ ਨੀ ਰੀਗਲ ਚੌਂਕੋ ਐ ਸੋਟੀ ਨਾਲ ਲਾ ਕੇ ਦਿੱਤਾ ਰੀਗਲ ਚੌਂਕੋ ਲਿਆ ਅਸਲ ਦੇ ਵਿੱਚ ਨਾ ਆ ਮੌਸਮ ਦੀ ਵਜ੍ਹਾ ਹੋਈ ਆ ਵਰਨਾ ਚਾਚਾ ਜੀ ਪਹਿਲੇ ਮੈਨੂੰ ਉੱਥੇ ਛੱਡ ਕੇ ਆਉਂਦੇ ਰਹੇ ਅਕੈਡਮੀ ਪੁੱਛ ਲਓ ਹਾਂ ਉੱਥੇ ਗੱਟਰ ਕੱਢਦਾ ਹੁੰਦਾ 12 ਨੰਬਰ ਗਲੀ 'ਚ ਡੂੰਘੇ ਗੱਟਰ 'ਚ ਵੜਦਾ ਹੁੰਦਾ ਸੀ ਇਹਨੂੰ ਬੜੇ ਇਨਾਮ ਮਿਲਦੇ ਸੀ ਡੂੰਘੇ ਗੱਟਰ 'ਚ ਜਿੰਗਣਾ ਤਿੰਨ ਤਿੰਨ ਬਿੱਲੀਆਂ ਮਰੀਆਂ ਬਾਹਰ ਕੱਢ ਲੈਂਦਾ ਸੀ ਮੂੰਹ ਨਾਲ ਨਸਲ ਤੁਹਾਡੀ ਵਾਹਵਾ ਹੀ ਹਰਾਮ ਦੀ ਲੱਗਦੀ ਹੈ ਮੂੰਹ ਨਾਲ ਹੋਰ ਕੀ ਕੀ ਕਰ ਲੈਂਦਾ ਹੋਰ ਮੂੰਹ ਨਾਲ ਜਿਹੜੇ ਭਾਰਾ ਭਾਰਾ ਕੂੜਾ ਹੁੰਦਾ ਸੀ ਗੋਲ ਗੋਲ ਉਹ ਕੱਢ ਲੈਂਦਾ ਸੀ ਇਹ ਨਸਲੀ ਹਰਾਮ ਦਿਓ ਜਿਹੜੀ ਸ਼ਾਦੀ ਕਰਨੀ ਹੈ ਬੱਚੀ ਦੀ ਇਹ ਉਹ ਕੂੜੇ ਨੂੰ ਕਬਾਬ ਸਮਝਦਾ ਸੀ ਇਹ ਲੈਣ ਆਏ ਅਮਦਾਦ ਨਾ ਤੁਹਾਡੇ ਕੱਪੜੇ ਮਾੜੇ ਆ ਨਾ ਕੁੜੀ ਦੇ ਤੁਹਾਨੂੰ ਦਾਦਾ ਜੀ ਨੇ ਤੇ ਪੈਸੇ ਦੇਣੇ ਨਹੀਂ ਮੈਂ ਤੇ ਬਹੁਤ ਗਰੀਬ ਆ ਨਾ ਇਹ ਮੰਗ ਕੇ ਲੈ ਕੇ ਆਈ ਆ ਜਾਣਦੇ ਜਿੱਦਾਂ ਦੀ ਤੇਰੀ ਡਰੈਸਿੰਗ ਆ ਤੇਰੀ ਗੁਰਬਤ ਵੀ ਚੰਗੀ ਭਲੀ ਆ ਇਸ ਤਰ੍ਹਾਂ ਕਰ ਜੇ ਪੈਸੇ ਲੈਣੇ ਨਾ ਦਾਦੇ ਕੋ ਹਾਂਜੀ ਇਹ ਤੈਨੂੰ ਕੱਪੜੇ ਥੋੜੇ ਜਿਹੇ ਪਾਣਨੇ ਪੈਣੇ ਆ ਮਖਸੂਸ ਮਖਸੂਸ ਏਰੀਏ ਚੋਂ ਕਿਹੜੇ ਕਿਹੜੇ ਜਗ੍ਹਾ ਤੋਂ ਤੂੰ ਆਪ ਸਿਆਣੀ ਆ ਪਤਾ ਉੱਥੋਂ ਥੋੜ੍ਹਾ ਜਿਹਾ ਪਾ ਲੈਂਗੇ ਨਾ ਕੱਪੜੇ ਅਸੀਂ ਦਰਸ਼ਨ ਵੀ ਕਰ ਲਾਂਗੇ ਤੁਹਾਨੂੰ ਅੰਦਾਜ਼ ਵੀ ਮਿਲ ਜਾਊ ਛੋਟੇ ਛੋਟੇ ਨੀ ਹੈਗੇ ਸਾਰੇ ਜਾਣਦੇ ਚੰਗੇ ਭਲੇ ਆਹ ਕੀ ਲੱਗਦਾ ਤੇਰਾ ਗੁੰਬੜ ਤੁੰਬਾ ਜਿਹਾ ਇਹ ਅੱਬਾ ਅੱਬਾ ਉਹਨੂੰ ਕਹਿੰਦੀ ਆ ਬਾਕੀ ਤੈਨੂੰ ਯੂਨੀਅਨ ਕੌਂਸਲ ਚੋਂ ਪਤਾ ਕਰਨਾ ਪੈਣਾ ਕਿੱਥੇ ਨੇ ਭਰਾ ਕਿੱਥੇ ਨੇ ਮੇਰੇ ਭਰਾ ਬਾਹਰ ਨੇ ਉਹਨਾਂ ਨੂੰ ਆਵਾਜ਼ ਮਾਰਨਾ ਉਹਨਾਂ ਦੀ ਸ਼ਕਲ ਵੇਖ ਕੇ ਸ਼ਾਇਦ ਰਿਕਾਰਡਿੰਗ ਕਰਦੇ ਅੱਛਾ ਐਡਾ ਸੋਹਣਾ ਕਿੱਥੇ ਆ ਹਾਂ ਬਾਹਰ ਰੈਡੀ ਨੇ ਬੈਠੇਗਾ ਤਾਂ ਹੋ ਗਿਆ ਚਲੋ।
ਵੀ ਤੁਸੀਂ ਇੱਥੇ ਪੈਦਾ ਨਹੀਂ ਹੋਇਆ, ਉਹ ਵੱਡੇ ਮੁੰਡੇ ਦੀ ਲੱਤਾਂ ਨਾਲ ਲੱਗ ਕੇ ਬਾਹਰ ਆ ਗਿਆ, ਉਹਦੀ ਕਿਤੇ ਅੰਦਰੋਂ ਅੰਦਰ ਹੀ ਮਿੰਨਤ ਕਰਨ ਦਿਆ ਸੀ ਇਤਕਾਦ ਕਰ ਲੈਂਦੇ। ਤੈਨੂੰ ਪਤਾ ਵਾ ਕਿ ਅੰਨਾ ਸੈਂਟਰ ਵਾਲਾ ਹੀ ਹੁੰਦਾ ਵਾ, ਕੋਈ ਨੀ ਆ ਰਹੀ ਬੱਚੀ ਤੁਹਾਡੀ ਬੜਾ ਵੱਡਾ ਚੁਗਾਠਾ ਕੁੜੀ ਦਾ ਬਈ, ਆ ਜੇਕਰ ਕੱਢ ਕੇ ਤੁਹਾਨੂੰ ਅਸਲ ਚੀਜ਼ ਦੇ ਦਈਏ, ਚਲੋ ਉਹਨੂੰ ਐ ਕਰੀ ਜਾਓ, ਮੈਨੂੰ ਨਹੀਂ ਫਾਇਦਾ ਹੋ ਜਵੇ। ਮੈਂ ਕਹਿੰਦਾ ਆਪ ਬਹਿ ਜਾ ਉੱਤੇ, ਸਲੰਸਰ ਵੀ ਸਾਫ਼ ਹੋ ਜੂ ਤੇਰਾ। ਇਹ ਦਾਦਾ ਜੀ ਤੇ ਤੁਹਾਡੇ ਚ ਥੋੜਾ ਫਰਕ ਆ। ਹਾਂਜੀ ਦਾਦਾ ਜੀ ਇੰਜ ਇੰਜ ਕਰਦੇ, ਤੁਸੀਂ ਇੰਜ ਇੰਜ ਕਰਦੇ ਹੋ, ਫਿਰ ਹੱਟ ਵੀ ਭੈਣ ਦਿੰਦਾ। ਹਾਂਜੀ ਆ ਕੁੜੀ ਹੋ ਗਈ ਆਈ ਆਣ, ਗੱਲਾਂ ਤੁਹਾਡੀਆਂ ਤੋਂ ਮਹਿਸੂਸ ਹੋ ਰਿਹਾ ਤੁਸੀਂ ਯੱਦੀ ਪੁਸ਼ਤੀ ਨਵਾਬ ਹੋ। ਤੇ ਤੁਹਾਡੀ ਕੋਈ ਜਾਇਦਾਦ ਹੈ ਆ? ਇਹ ਤੁਸੀਂ ਜੰਮੇ ਕਿੱਥੇ ਸੀ? ਕੁੜੀ ਦੇ ਜੰਮਿਆਂ ਤੋਂ ਹਿਸਾਬ ਲਾ ਲਓ। ਕਾਫੀ ਬੋਲ ਲਿਆ, ਰਗਾਂ ਤਾਂ ਤੁਹਾਡੀਆਂ ਖੁਸ਼ਕ ਹੋ ਗਈਆਂ ਹੋਣੀਆਂ, ਤੁਹਾਨੂੰ ਪਾਣੀ ਪਿਲਾਵਾਂ ਠੰਡਾ ਯੱਕ। ਓ ਲਾਂਤੀ ਆ ਦਾਦਾ ਜੀ, ਗਰੀਬ ਲੋਕ ਨੇ, ਇਹਨਾਂ ਨੂੰ ਪੈਸਾ ਧੇਲਾ ਚਾਹੀਦਾ, ਚਲੋ ਬੱਚੀ ਦੀ ਸ਼ਾਦੀ ਕਰ ਲੈਣਗੇ। ਆਪਰੇਸ਼ਨ ਕਰਵਾਉਣਾ? ਆਪਰੇਸ਼ਨ ਨਾ ਕਰਵਾਇਆ ਇਹਨਾਂ ਕੋਈ ਨਾ, ਇਹਨੂੰ ਵੱਡਾ ਕਹਿੰਦੀ ਆਪਰੇਸ਼ਨ ਕਰਾਉਣਾ, ਪਹਿਲੋ ਕੰਮ ਹੀ ਨਾ ਇਦਾਂ ਦੇ ਕਰਿਆ ਕਰੋ ਕਿ ਆਪਰੇਸ਼ਨ ਕਰਾਉਣਾ। ਇਹਦਾ ਕਰਨਾ ਪਿਆ ਕੁੜੀ ਦਾ, ਰਹਿਣ ਦਿਓ ਵੈਸੇ ਜੋ ਸਰਨ ਦਿਆ। ਬਾਬਾ ਜੀ ਭੈਣ ਕੇ ਪੇਸ਼ ਕਰ ਰਹੇ ਹਾਂ, ਅੰਦਾਜ਼ ਕਰ ਲੱਗੇ ਨੇ। ਬਾਬੇ ਨੇ ਗਲੀ ਚ ਕੁੱਤੀ ਬਣਾ ਦੇਣੀ ਆ, ਕੋਈ ਪੈਸੇ ਦੇ ਦੇ ਚੰਨੇ ਖੁੱਲੇ ਰੱਖ ਕੇ।
ਇਹ ਕੁੜੀ ਨੂੰ ਕੀ ਦੇਣਾ ਚਾਹੁੰਦੇ ਹੋ? ਕੁੜੀ ਜੋ ਲੈਂਦੀ ਆ ਉਹ ਹੀ ਲੈਂਦੀ ਆ ਜੀ। ਕੋਈ ਕੁੜੀ ਕੋਈ ਸਰਈਆ ਨੀ ਵੀ ਬਦਲ ਬਦਲ ਕੇ ਲਵੇ ਜਾਂ ਸ਼ਕੀਲਾ ਆ। ਕਿੰਨੇ ਪੈਸੇ ਆ ਜਿੰਨੇ ਵੀ ਆਉਣ ਘਰ ਜਾ ਕੇ ਗਿਣ ਲਈ ਤੁਸੀਂ ਰੱਖ ਲਓ ਅਸਲ ਪੰਜਾਹ ਦੇ ਦਿਓ ਆ ਚਾਹ ਪੀ ਲਾਂਗੇ ਰਸਤੇ ਚ। ਆ ਤੁਹਾਨੂੰ 10 ਰੁਪਏ ਛੱਡੇ ਨੇ ਤੇ ਝਾਲ ਦੇ 60 ਰੁਪਏ ਲੈਂਦਾ ਵਾ। ਆ ਸਰਈਆ ਦਾ ਆਇਆ ਜੇ ਬਹੁਤੇ ਪੈਸੇ ਕਮਾਉਣੇ ਆ ਤੇ ਸਾਊਦੀ ਅਰਬ ਚਲੇ ਜਾਓ। ਕਿਹੜੇ ਸ਼ਹਿਰ? ਯੱਦੇ ਜਾਓ ਯੱਦੇ। ਆ ਪੈਸੇ ਦੇ ਪਿੱਛੇ ਤੁਹਾਡੀ ਮਾਂ ਦੀ ਮਲਾਹ ਲਿਖ ਰਹੀ ਆ, ਟੀਕਾ ਲੱਗੀਆਂ ਆ। ਆ ਵੇਖ ਲਓ ਆਪਣੀ ਸਿਪਾਹੀ ਆ ਜੀ ਬਾਹਰਲੇ ਬੈਂਕ ਦੇ। ਇਹ ਕਾਕਾ ਵੇਖਿਆ ਕਿ ਅੰਦਾਜ਼ੇ ਨਾਲ ਹੀ ਵਿਆਹ ਲੱਗੇ ਹੋ? ਨਹੀਂ ਕਾਕਾ ਅੱਲਾ ਦੇਗਾ। ਤੇਰਾ ਹਿੱਸਾ ਅੱਧਾ ਤੈਨੂੰ ਕਿੱਥੇ ਦੇ ਰਿਹਾ? ਕਿੰਨਾ ਤੈਨੂੰ ਦੇ ਰਿਹਾ? ਮਰਜਾ ਹੁਣ ਮੈਂ ਨੀ ਅੱਧਾ ਦੇਣਾ ਆ ਲੈਣਾ। ਇਹ ਤੋਂ ਅੱਗੇ ਹੁਣ ਉਜਾੜ ਗਈ ਦਾਦੇ ਨੂੰ ਲੁੱਟਦੇ ਰਹੇ ਹੋ ਹੈਂ? ਓਏ ਤੁਸੀਂ ਕੀ ਸਮਝਿਆ ਕਿ ਮੈਨੂੰ ਪਤਾ ਨਹੀਂ? ਓਏ ਮੈਨੂੰ ਸਾਰਾ ਹੀ ਪਤਾ ਸੀ। ਓਏ ਮੈਂ ਤੇ ਤੁਹਾਡੀ ਮੁਹੱਬਤ ਦੇ ਵਿੱਚ ਚੁੱਪ ਰਿਹਾ। ਓਏ ਜਿਹੜੇ ਫਰਾਡ ਦੇ ਨਾਲ ਮੇਰੇ ਕੋਲੋਂ ਪੈਸੇ ਲੈਂਦੇ ਰਹੇ ਹੋ, ਓਏ ਉਹ ਪੈਸੇ ਹੈ ਹੀ ਤੁਹਾਡੇ ਸੀ। ਓਏ ਇਸ ਜਾਇਦਾਦ ਵਾਸਤੇ ਲੜਦੇ ਰਹੇ ਹੋ, ਇਸ ਜਾਇਦਾਦ ਵਾਸਤੇ ਮੇਰੇ ਕੋ ਝੂਠ ਮੂਠ ਨਾਲ ਫਰਾਡ ਦੇ ਨਾਲ ਪੈਸੇ ਲੈਂਦੇ ਰਹੇ ਹੋ। ਓਏ ਜਾਇਦਾਦ ਉਹ ਕਿ ਮੇਰੇ ਬਾਪ ਨੇ ਮੈਨੂੰ ਦਿੱਤੀ ਸੀ ਤੇ ਮੈਂ ਤੁਹਾਡੇ ਸਪੁਰਦ ਕਰ ਰਿਹਾ, ਕਿਉਂਕਿ ਤੁਸੀਂ ਆਪਣੇ ਹੋਣ ਵਾਲੇ ਬੱਚਿਆਂ ਦੇ ਸਪੁਰਦ ਕਰੋਗੇ। ਇਹਦੀ ਹਿਫਾਜ਼ਤ ਕਰਨੀ ਤੁਹਾਡਾ ਕੰਮ ਹੈ। ਓਏ ਦੁਨੀਆ ਤੇ ਬੰਦਾ ਆਉਂਦਾ ਖਾਲੀ ਹੱਥ ਆਉਂਦਾ ਤੇ ਖਾਲੀ ਹੱਥ ਚਲੇ ਜਾਂਦਾ, ਕੀ ਨਾਲ ਲੈ ਕੇ ਚਲੇ ਜਾਂਦਾ? ਸੱਚ ਸਿਆਣੇ ਕਿਸੇ ਨੇ ਕਿਹਾ ਕਿ ਦੂਰ ਅਜ਼ਲ ਤੋਂ ਨੰਗੇ ਪਿੰਡੇ ਬੰਦਾ ਆਉਂਦਾ ਇਸ ਜਹਾਨੇ, ਦੂਰ ਅਜ਼ਲ ਤੋਂ ਨੰਗੇ ਪਿੰਡੇ ਬੰਦਾ ਆਉਂਦਾ ਇਸ ਜਹਾਨੇ, ਬੰਦਾ ਇੱਕ ਕਫਨ ਦੀ ਖਾਤਰ ਕਿੰਨਾ ਪੈਂਡਾ ਕਰਦਾ ਏ, ਕਿੰਨਾ ਪੈਂਡਾ।